ਦੇਵਲ ਸਰ ਜਿੱਦਾਂ ਮੈਂ ਜ਼ਿਕਰ ਕੀਤਾ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਕੰਪਲੈਕਸ ਦੇ ਅੰਦਰ ਗਏ ਜਦੋਂ ਲੋਕ ਆਪਣੀਆਂ ਜਾਨਾਂ ਬਚਾ ਕੇ ਨਿਕਲ ਰਹੇ ਸਨ ਸਦ ਪਿੰਡਰਾਵਾਲੇ ਦੇ ਸੱਦੇ ਦੇ ਉੱਤੇ ਤਾਂ ਉਸ ਵੇਲੇ ਅੰਦਰ ਦਾ ਮਾਹੌਲ ਕਿਹੋ ਜਿਹਾ ਸੀਗਾ ਜਦੋਂ ਤੁਸੀਂ ਅੰਦਰ ਗਏ ਤੁਸੀਂ ਔਰ 2 ਜਾਂ 3 ਤਰੀਕ ਨੂੰ ਕਿਹੜੀ ਤਰੀਕ ਨੂੰ ਅੰਦਰ ਗਏ ਜੂਨ ਦੀ ਗੱਲ ਕਰਦੇ ਹਾਂ ਆਪਾਂ ਸਿੱਧੂ ਸਾਹਿਬ ਜਿਵੇਂ ਗਿੱਲ ਸਾਹਿਬ ਨੇ ਜ਼ਿਕਰ ਕੀਤਾ ਕਿ 31 ਸਾਲ ਵਾਪਰ ਗਏ ਆ ਜੀ ਅਤੇ ਅੱਜ ਵੀ ਉਹ ਤਾਜ਼ਾ ਤਰੀਨ ਹੀ ਹੈ ਮੈਂ ਸਮਝਦਾ ਕਿ ਉਹ ਇੱਕ ਐਸਾ ਜ਼ਖਮ ਹੈ ਜਿਹੜਾ ਇੱਕ ਨਸੂਰ ਆ ਜਿਹੜਾ ਕਿ ਸੁੱਕਿਆ ਨਹੀਂ ਅਤੇ ਉਹਦੀ ਕੋਈ ਨਾ ਦਵਾ ਕੀਤੀ ਗਈ ਜੀ ਜੀ ਜਿਹੜੀ ਗੱਲ ਪਹੁੰਚਣ ਦੀ ਹੈ ਇਹ ਕਿਉਂਕਿ ਹਰ ਵਿਅਕਤੀ ਦਾ ਜਿਹੜਾ ਧਰਮ ਹੈ ਆਪਦੇ ਲਈ ਸਰਵੋਤਮ ਹੁੰਦਾ ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੀ ਉਹਨਾਂ ਦੀ ਇੱਕ ਸ਼ਖਸੀਅਤ ਸੀ ਉਹਨਾਂ ਦੀ ਲੜਾਈ ਜਿਹੜੀ ਸੀ ਉਹ ਸਿੱਖ ਹੱਕਾਂ ਦੀ ਸੀ ਜੀ ਜੀ ਅਤੇ ਸਿੱਖੀ ਹੋਂਦ ਲਈ ਲੜਾਈ ਸੀ ਉਹ ਲੜਾਈ ਬਾਅਦ 'ਚ ਸਮੇਂ ਦੀਆਂ ਸਰਕਾਰਾਂ ਨੇ ਉਹਦੀ ਬਣਤਰ ਹੋਰ ਦਿੱਤੀ ਉਹਦੇ ਬਾਰੇ ਆਉਣ ਵਾਲੇ ਸਮੇਂ 'ਚ ਆਪਾਂ ਜ਼ਿਕਰ ਕਰਾਂਗੇ ਜੀ ਉਹਨਾਂ ਨੇ ਜਦੋਂ ਇਹ ਗੱਲ ਕੀਤੀ ਕਿ ਗੁਰਧਾਮ 'ਤੇ ਹਮਲਾ ਕੀਤਾ ਜਾ ਰਿਹਾ ਜਿਹੜਾ ਕਿ ਬੜਾ ਯੋਜਨਾਬੰਦ ਸੀ ਬਹੁਤ ਪਹਿਲਾਂ ਤੋਂ ਪਲੈਨਿੰਗ ਸੀ ਇਹ ਕੋਈ ਮੌਕੇ 'ਤੇ ਕੀਤੀ ਹੋਈ ਕਾਰਵਾਈ ਨਹੀਂ ਜੀ ਜੀ ਅਤੇ ਉਸ ਦੇ ਬਾਰੇ ਜਦੋਂ ਕਿਉਂਕਿ ਪਹਿਲਾਂ ਸੰਗਤਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਆਪਣੇ ਗੁਰਧਾਮਾਂ ਦੀ ਰਾਖੀ ਵਾਸਤੇ ਤੁਸੀਂ ਆਉਣਾ ਅਸੀਂ ਜਥੇ ਲੈ ਕੇ ਪਹਿਲਾਂ ਵੀ ਮੰਨ ਲਓ ਵਾਰੀ ਸਿਰ ਜਿਹੜੇ ਆਪਣੇ ਇਲਾਕਿਆਂ ਤੋਂ ਜਥੇ ਲੈ ਕੇ ਉੱਥੇ ਪਹਿਰਾ ਦਿੰਦੇ ਰਹੇ ਜਦੋਂ 1 ਤਰੀਕ ਨੂੰ ਗੋਲੀ ਚੱਲੀ ਹੈ CRP ਨਾਲ ਉਸ ਤੋਂ ਬਾਅਦ ਇਹ ਗੱਲ ਕਨਫਰਮ ਹੀ ਹੋ ਗਈ ਸੀ ਕਿ ਹਮਲਾ ਹੋ ਗਿਆ ਦਰਬਾਰ ਸਾਹਿਬ 'ਤੇ ਇੱਕ ਹਿਸਾਬ ਦਾ ਅਤੇ ਫਿਰ 2 ਤਰੀਕ ਨੂੰ ਅਸੀਂ ਗਏ ਹਾਂ 2 ਤਰੀਕ ਨੂੰ ਭਾਵੇਂ ਕਰਫਿਊ ਲੱਗਾ ਸੀ ਕਰਫਿਊ ਲੱਗਿਆ ਸੀ ਬਾਹਰ ਤਾਂ ਬੜੀਆਂ ਪਾਬੰਦੀਆਂ ਸੀਗੀਆਂ ਪਹੁੰਚਣਾ ਹੀ ਬੜਾ ਮੁਸ਼ਕਲ ਪਰ ਉਹਦੇ ਬਾਵਜੂਦ ਕਰਫਿਊ ਲੱਗਾ ਸੀ ਪਰ ਕਿਉਂਕਿ ਸਾਡੇ ਮਨ ਦੀ ਇੱਕ ਭਾਵਨਾ ਸੀ ਇੱਕ ਤਰੰਗ ਸੀ ਅਤੇ ਇੱਕ ਜਜ਼ਬਾ ਵੀ ਸੀ ਅਤੇ ਕਿਉਂਕਿ ਅਸੀਂ ਪਹੁੰਚੀਏ ਉੱਥੇ ਜੀ ਅਤੇ ਉਸ ਦਿਨ ਅਸੀਂ ਇੱਕ ਜਥਾ ਜਾ ਰਿਹਾ ਸੀਗਾ ਜਿਹਨੇ DC ਤੋਂ ਪਰਮਿਸ਼ਨ ਲੈ ਕੇ ਗਏ ਉਹਦੇ ਵਿੱਚ ਜਾਣ ਵੇਲੇ ਸਾਨੂੰ ਬੜੀ ਮੁਸ਼ਕਲ ਵੀ ਆਈ ਜਦੋਂ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਪਹੁੰਚੇ ਘੰਟਾ ਘਰ ਦੇ CRP ਕਾਫੀ ਸਾਡੇ 'ਤੇ ਖਫਾ ਹੋ ਗਈ ਈਵਨ ਕਿ ਇੱਦਾਂ ਲੱਗਦਾ ਸੀ ਕਿ ਇੱਥੇ ਹੀ ਗੋਲੀ ਚੱਲ ਜਾਏਗੀ ਜੀ ਪਰ ਕਿਸੇ ਤਰ੍ਹਾਂ ਪ੍ਰਸ਼ਾਸਨ ਨੇ ਉਸ ਜਥੇ ਨੂੰ ਅੱਗੇ ਜਾਣ ਦਿੱਤਾ ਮੰਨ ਲਓ ਅਸੀਂ ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਅਸੀਂ ਇੱਕ ਬਾਰਡਰ ਕ੍ਰੋਸ ਕਰਕੇ ਅਸੀਂ ਕਿਸੇ ਹੋਰ ਮੰਨ ਲਓ ਦੇਸ਼ 'ਚੋਂ ਆਪਣੇ ਦੇਸ਼ ਵਿੱਚ ਜਾ ਰਹੇ ਹਾਂ